हाँ जी, सत श्री अकाल जी सारिआं नूं। तुहाडा स्वागत अज दे न्यू ब्लॉग विच। आपां लगे अज रोटियां लाउण, धुप्पां मिंजा खड़ा कर लिया पुराने जमाने वांगू। दूजे पासे साडे काम मर गया होया था, इधर सानूं बंदे लगे हुए थे, उधर बंदे लग्या करके फिर सानूं इत्थे बचाले खाड़ा लाउणा पिया बेड़े दे अज। खाड़ा खाड़ा ही होर क्या, रोटी का खाड़ा ही हुंदा है। नवें तो बैठे आप अपने शहर के कोल हाँ, कद मेला तो दिखाया नहीं। मेला ही मेला है अपना, कहता मेला क्या था ना, जब कोई त्यौहार। मैं कहनी एक साल गए थी अपा रविंदर छोटा जा था, एक साल गए थी शाम जे नु, है ना, शाम जे नु गए थे। हां ले आए थे खेडा जी दवा के, मैं याद है। इधर क्या हो गया, राम रौला पै गया सजरी। मैं तो सजरी राम रौला पैंदा ही रहंदा। जब कोई त्यौहार आवे, मेला आवे, जब कोई त्यौहार आवे, जद ने जाना तो चाहिए, जदे काम फसे होने हैं। लो काम तो जब बट मुकना ही नहीं, ये नहीं मकाए थोड़ा बहुत जिकन देख की मटामा मेला। मटामा मेला तो परे लगता है, कहां पीछे पिंड का मटामा मेला हो गया, बाबे पूर्ण गिरदा मेला लगता, दशहरा भरदा हो गया, पीछे पिंड दशहरा भरदा, बॉडी साहब का जग हो गया। वो समा बढ़िया था, समा बढ़िया थी। पता की है जेड़ा ज्यादा काम भी हथी ज्यादा ते नाले वेले थे, अगे मशीनरी जोग हो गया ना, साडे कोल वेल आ, अगे तुर के ही लंघ जांदे थे, हुण अगला कर जांदा कॉल समय ते चंगे। देखला इन्हां नाले लै जांदी है रोटी, भाई एक बार अग स्टार्ट कर लो, दो पाथियां ला के, बाकी दो दो चार चार गुल्लियां नाले रोटी लै जांदी है। थोड़ी रड़क रह गई। मैं तो तेरे हक दी तो पक्के जानी आ, ज्यादा चाके ऊपर रख दी जी, रखूंगी ऐदा के मैं। अब इनू भी थलो, रवि इनू भी पूरी बनी हुई उधर ना, नहीं बनी हुई ला, गलत नु गलत कहना कोई गुनाह थोड़ी है। रोटी देख लो तुसी कितनी सोहनी आंदी है, चूल्हे दा फर्क है। मैं तो एक गल होर सोचती हूँ, सोचती नहीं मैं कर रही हूँ ये काम अजकल, अजकल नहीं तो पता भी काफ़ी समय तो कर रही हूँ मैं थोड़े नाल भी, ये भी बंदे नूं किसे पासे ध्यान देने की लोड़ नहीं, सिर्फ अपने किरत कमाई च ध्यान रखो, अपना आप सही रखो। जे ला लो अपां तो समय चो समा कढ़ के नहीं रब का नौ ले हों, सतो इशनान करके नहीं बैठ हों, देखो इशनान है मन का, नहाना मन का, मन का, ठीक है जी। जे हुण असीं कहीए भी असीं ऐन चमक दमक के बैठ के ही पाठ करना है, वह हुंदा साडा उपरला नहाउणा, भी असीं शरीर का इशनान कर लिया, जिहड़ा मन का इशनान है वह हैगा साडे अंदर की सफाई, साडा मन कित्थे खड़ा है। मैं तो यह सोचती हूँ भी जिक हूँ ला लो भी मैं रोटी ला रही हाँ, स्वास्थ्य मेरे फिर भी चल रहे हैं, मैं मझा का काम कर रही हाँ, स्वास्थ्य मेरे फिर भी चल रहे हैं, सफाइया करती हाँ, स्वास्थ्य मेरे फिर भी चल रहे हैं, इन्होंने तो रुकना नहीं, इन्होंने जो रुकना फिर सब कुछ रुकना है, फिर तो चक लो हो नहीं। मेरे कहने का मतलब बई क्यों ना असी वाहेगुरु का जाप करते रहिए, फिर भी कुछ गल्लां हुंदियां ने, है ना, जिहड़ी अपनी जिंदगी नाल खाइंदियां फिरदियां हुंदियां ने। हुण तुसीं पशुआं चों पशुआं जाके चाहे पशुआं दी मां भैण कर लो, गालां कढ लो, डंडा चक लो, चाहे वाहिगुरू वाहिगुरू कर दे, उन्नी मन नूं शांति रहू। जे किते माड़ी मोटी पशु गलती भी कर गया तां भी तुसीं मतलब उहदा गलत कदे डंडा नहीं मारोगे, इहने छड्ड कानूं नहीं। मैं तां मैं कहा भी डंगर ये नहीं, डंगर तो मैं हाँ जी, इन्हू कुटदी हाँ, इन्हू कड़ा असर होना, वो तो साडे इन्हां दा फिर उही जिहा हो जाणा, वो तो साडे बन्ने होए आ, बन्ने होए आ, है ना। ਜਦ ਉਹਨੂੰ ਕੋਈ ਸਮਝੇ ਨਹੀਂ ਹੈਗੀ, ਮੈਂ ਸਮਝ ਵਾਲੀ ਹੋ ਕੇ ਵੀ ਮੈਂ ਉਹਨਾਂ ਨੂੰ ਕੁੱਟਦੀ ਹਾਂ, ਅਸੀਂ ਇਨਸਾਨ ਹੋ ਕੇ ਵੀ ਡਾਂਗ ਚੱਕਦੇ ਹਾਂ। ਹਾਂ ਮੈਂ ਤਾਂ 20 ਦਿਨ ਹੋ ਗਏ ਜਮਾਂ ਹੀ ਤਿਆਗ ਕੇ ਦਿੱਤੀ, ਸੋਟੀ ਨੂੰ ਨੇੜੇ ਤੇੜੇ ਵੀ ਹੁੰਦੀ ਆ ਤਾਂ ਵੀ ਸਿੱਟਦੀ ਦੀ ਆ, ਕਹੀ ਦਾ ਜਾਨੂੰ ਤੋੜ ਲਈ, ਜਾਨੂੰ ਗੁੱਸਾ ਮਾਰ, ਜਾਨੂੰ ਗੁੱਸਾ ਮਰ ਜਾਂਦਾ, ਹਾਂ ਜਾਨੂੰ ਗੁੱਸੇ ਦਾ ਕੰਮ ਹੋ ਜਾਂਦਾ, ਜਾਨੂੰ ਗੁੱਸੇ ਦਾ ਕੰਮ ਹੋ ਜਾਂਦਾ। ਬਈ ਮੈਂ ਤਾਂ ਭੈਣਾਂ ਨੂੰ ਵੀ ਇਹੀ ਕਹਿੰਦੀ ਹਾਂ ਬਈ ਆਪਣਾ ਚੁੱਪ ਕਰਕੇ ਜਾਂ ਸਿੰਬਰਦੀਆਂ ਫਿਰਦੀਆਂ, ਪੋਚੇ ਲਾਉਂਦੀਆਂ, ਕੁਛ ਵੀ ਆ, ਜਾਂ ਸਾਡਾ ਅਸੀਂ ਆਪਣੇ ਆਪ 'ਚ ਇਕੱਲੇ ਇਕੱਲੇ ਜੇ ਹਾਂ, ਚੁੱਪ ਕਰਕੇ
ਵਾਹਿਗੁਰੂ ਵਾਹਿਗੁਰੂ ਕਰਦੇ ਫਿਰੀ ਜਾਓ, ਮੂਲ ਮੰਤਰ ਕਰ ਲਓ, ਰਾਮ ਰਾਮ ਕਰ ਲਓ, ਜੋ ਤੁਸੀਂ ਜਿਹਨੂੰ ਮੰਨਦੇ ਹੋ ਉਹਨੂੰ ਧਿਆਓ, ਜਿਹਨੂੰ ਤੁਸੀਂ ਮੰਨਦੇ ਹੋ ਉਹਨੂੰ ਧਿਆਓ, ਸ਼ੁਕਰਾਨਾ ਕਰਿਆ ਕਰੋ ਉਹਦਾ। ਹਾਂ, ਇਹ ਜਣੀ ਪ੍ਰੋਸੈਸ ਮੇਰਾ ਚੱਲਦਾ ਕਈ ਸਾਲਾਂ ਤੋਂ ਮਹਾਰਾਜ ਦੀ ਕਿਰਪਾ ਨਾਲ, ਪਰ ਚਲੋ ਕੁਛ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਮੱਲੋ ਮੱਲੀ ਹੋਰ ਪਾਸੇ ਨੂੰ ਹੈ ਨਾ ਗੁੱਸੇ ਵਾਲੇ ਪਾਸੇ ਨੂੰ ਲੈ ਜਾਂਦੀਆਂ ਨੇ, ਖਿੱਚ ਕੇ ਸਾਨੂੰ ਆ ਜਾਂਦਾ ਗੁੱਸਾ। ਹਾਂ, 100% ਪੂਰਾ ਤਾਂ ਕੋਈ ਵੀ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ ਹੈ ਨਾ, ਜੇ ਆਪਾਂ ਕਹੀਏ ਹੁਣ। ਹਾਂ, ਬੰਦੇ ਨੂੰ 100 ਟੈਨਸ਼ਨਾਂ ਹੁੰਦੀਆਂ, ਟੈਨਸ਼ਨਾਂ। ਹਾਂ, ਗੱਲ ਟੈਨਸ਼ਨਾਂ ਦੀ ਹੈ, ਕਿਤੇ 100 ਹਾਂ ਮੇਰੇ ਕੋਲ ਲੋਡ ਪੈ ਜਾਂਦਾ ਦਿਮਾਗ ਤੇ, ਗੁੱਸਾ ਗੱਲ ਹੋ ਜਾਂਦੀ ਹੈ, ਇੱਕ ਤਾਂ ਜ਼ਰੂਰੀ ਥੋੜੋ ਹੈ, ਬਿਲਕੁਲ ਦਿਮਾਗ ਤੇ ਲੋਡ ਪੈ ਜਾਂਦਾ। ਹਾਂ ਬਈ, ਪਰ ਮੈਂ ਜਣੀ ਖਿੱਚ ਇਹੀ ਪਾਸੇ ਹੁਣ ਮੇਰਾ ਉਹ ਹੈ, 2 ਸਾਲ ਹੋ ਗਏ ਲਿਆਂਦੇ ਨੂੰ, ਲਗਾਤਾਰ ਮੇਰਾ ਮੂਲ ਮੰਤਰ ਚੱਲਦਾ ਹੈ, ਚੱਲਦਾ ਨਾ, ਉਹ ਕਿਸੇ ਦੇ ਕੰਨੀ ਪੈਂਦਾ, ਸਾਡੇ ਪੈਂਦਾ, ਕਿਸੇ ਹੋਰ ਦੇ ਪੈਂਦਾ, ਜੇ ਉਹਦੇ ਕੋਲ ਨੂੰ ਲੰਘਦਾ ਵਾਹਿਗੁਰੂ ਕਹਿਣ ਯੋਗਾ ਨਹੀਂ ਤਾਂ ਸੁਣਨ ਯੋਗਾ ਤਾਂ ਹੈ, ਦਿਨ ਰਾਤ ਲਗਾਤਾਰ ਜੇ ਲਾਈਟ ਭੱਜ ਗਈ ਤਾਂ ਇਨਵਰਟਰ ਤੇ ਹੈ, ਦਿਨ ਰਾਤ ਘਰ 'ਚ ਮੂਲ ਮੰਤਰ ਚੱਲਦਾ। ਠੀਕ ਹੈ, ਬਾਣੀ ਤਾਂ ਬਾਅਦ ਚਾਹੀਦਾ। ਹਾਂ ਬਈ, ਮੈਂ ਹੁਣ ਜਿੱਥੇ ਥਾਈ ਆਪਣਾ ਮਨ ਨੂੰ ਹੋਰ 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 ਖਿੱਚਣ ਲੱਗੀ ਹੋਈ ਹਾਂ, ਬਈ ਮਨਾ ਛੱਡ ਦੇ, ਜੋ ਹੋਣਾ ਉਹ ਹੋ ਕੇ ਰਹਿਣਾ, ਜੋ ਮਹਾਰਾਜ ਨੇ ਕਰਨਾ ਹੋਣਾ ਵੀ ਉਹੀ ਹੈ ਨਾ, ਜੋ ਤੁਹਾਡੇ ਤਕਦੀਰ 'ਚ ਲਿਖਿਆ ਉਹਦਾ ਹਰ ਹੀਲੇ ਹੋਣਾ ਹੀ ਹੋਣਾ। ਹਾਂ, ਜੋ ਤਕਦੀਰਾਂ ਦੇ ਲਿਖੇ ਆ ਉਹ ਹੋਣੇ ਹੀ ਹੋਣੇ ਆ, ਤੂੰ ਮੇਟ ਨਹੀਂ ਸਕਦਾ, ਤੂੰ ਹੀ ਪੁਤਲਾ ਭੱਜਿਆ ਫਿਰੀ ਜਾਂਦਾ, ਕਲਪਦਾ ਫਿਰੀ ਜਾਂਦਾ, ਕੋਈ ਨਹੀਂ ਜਿਵੇਂ ਚੱਲਦਾ ਚੱਲਣ ਦੇ, ਬਈ ਆਪਣਾ ਹਰ ਦਮ ਮਨ ਨੂੰ ਆਪਣੇ ਕਹਿੰਦੇ ਆ ਪਰਮਾਤਮਾ ਨਾਲ ਜੋੜ ਰੱਖੋ, ਬਸ ਗਲਤ ਕੰਮ ਕਰਦਾ ਹੀ ਨਹੀਂ ਬੰਦਾ ਜੇ ਉਹਦੇ ਨਾਲ ਜੁੜਿਆ। ਹਾਂ, ਬਾਕੀ ਉਹਦੀ ਆੜ 'ਚ ਵੀ ਬਹੁਤ ਕੁਛ ਕਰਦੇ ਨੇ। ਹਾਂ, ਉਹਦੀ ਆੜ 'ਚ ਤਾਂ ਬਹੁਤਾ ਕੁਛ ਚੱਲਦਾ। ਹਾਂ, ਉਹਦੀ ਆੜ 'ਚ ਬਹੁਤ ਕੁਛ ਚੱਲਦਾ। ਹਾਂ, ਆਪਣਾ ਅਸੀਂ ਦਿਖਾਵਾ ਕਰਨਾ, ਅਸੀਂ ਗੁਣੀ ਗਿਆਨੀ ਹਾਂ, ਅਸੀਂ ਧੱਕੇ ਕਿਤੇ ਹੋਰ ਖਾਂਦੇ ਫਿਰਨਾ। ਹਾਂ, ਠੀਕ ਹੈ, ਕਿੰਨਾ ਕੁਛ ਦੇਖਦੇ ਹੀ ਆਪਾਂ, ਚੱਲਦਾ ਜੀ, ਚੱਲਦਾ ਸਭ ਕੁਛ, ਚੱਲਦਾ ਸਭ ਕੁਛ, ਚੱਲਦਾ, ਪਰ ਉਹ ਰਿਜ਼ਲਟ ਮਾੜੇ ਆ ਨਾ, ਥੋੜ੍ਹੇ ਜਿਹੇ ਦੇਰ ਨਾਲ ਮਿਲਦੇ ਆ, ਰਿਜ਼ਲਟ ਮਾੜੇ ਆ, ਉਹਨੂੰ ਸਮਾਂ ਲੱਗਦਾ। ਹਾਂ, ਜਾਣ ਜਿਹੜਾ ਤੁਸੀਂ ਅਣਜਾਣੇ 'ਚ ਕਰ ਗਏ ਉਹਦੀ ਮਾਫੀ ਹੈ, ਜਿਹੜਾ ਜਾਣ ਬੁੱਝ ਕੇ ਅਸੀਂ ਕਿਸੇ ਦਾ ਮਾੜਾ ਕਰਦੇ ਹਾਂ, ਕਿਸੇ ਦੀ ਜ਼ਿੰਦਗੀ 'ਚ ਹਨੇਰੀਆਂ ਲਿਆਉਂਦੇ ਹਾਂ, ਕਿਸੇ ਦੀ ਜ਼ਿੰਦਗੀ 'ਚ ਭੁਚਾਲ ਲਿਆਉਂਦੇ ਹਾਂ ਅਸੀਂ, ਉਹ ਤੁਹਾਡਾ ਗੁਰੂ ਘਰਾਂ 'ਚ ਜਾ ਕੇ ਨਹੀਂ ਮਾਫ ਹੋਣਾ, ਚਾਹੇ ਨੱਕਰ ਵੇਲੇ ਮੰਗਣਾ, ਚਾਹੇ ਬੈਠਾ ਰਹਿ ਪੁੱਠਾ ਲਮਕੀ ਜਾ, ਉਹ ਨਹੀਂ ਮਾਫ ਹੋਣਾ, ਉਹ ਹੁਣ ਨਹੀਂ ਅਗਲੇ ਜਨਮ 'ਚ ਸਹੀ ਤਾਂ ਦੇਣਾ ਪੈਣਾ, ਤੁਸੀਂ ਨਹੀਂ ਤੁਹਾਡੀ ਔਲਾਦ ਸਹੀ ਲੇਖੇ ਤਾਂ ਦੇਣੇ ਪੈਣੇ ਆ, ਪੀੜ੍ਹੀ ਭੁਗਤਦੀ ਹੈ। ਹਾਂ, ਕਹਿੰਦਾ ਬਾਪ ਦਾਦੇ ਦੀਆਂ ਕੀਤੀਆਂ ਪੁੱਤ ਪੋਤੇ ਭੁਗਤਦੇ ਆ, ਬਿਲਕੁਲ ਜਾਇਜ਼ ਹੈ। 10 ਮਿੰਟ 'ਚ ਰੋਟੀ ਲੈ ਗਈ, 10-12 ਮਿੰਟ ਲੱਗੇ ਹੋਣੇ, ਰਸੋਈ 'ਚ ਲੱਗ ਜਾਂਦਾ, ਮੈਂ ਕਹਿੰਦੀ 1.5 ਘੰਟਾ ਲੱਗੇ ਜਾਂਦਾ, ਫੁਲਕਾ ਲੈਣ 'ਚ ਨਹੀਂ ਆਉਂਦਾ, ਖੜੇ ਬੰਦੇ ਦਾ ਬੈਠੇ ਬੰਦੇ ਰੋਟੀ ਪਕਾਉਣ ਦਾ ਬਹੁਤ ਜ਼ਿਆਦਾ ਫਰਕ ਹੈ। ਹਾਂ, ਇੱਕ ਫਰਿੱਜ ਦਾ ਆਟੇ ਨਾਲ ਤਾਂ ਗੈਸ 'ਤੇ ਰੋਟੀ ਲੈਣ 'ਚ ਨਹੀਂ ਆਉਂਦੀ, ਤੂੰ ਠੰਡਾ ਹੁੰਦਾ। ਹਾਂ ਜੀ, ਇਹਨੂੰ ਕਈ ਵਾਰ ਉਹਨਾਂ ਕੋਲ ਬਚ ਜਾਂਦਾ ਨਾ ਆਟਾ ਇੱਕ ਟਾਈਮ ਦਾ, ਥੋੜ੍ਹਾ ਬਹੁਤ ਆਪਾਂ ਉਹਨੂੰ ਫਰਿੱਜ 'ਚ ਲਾ ਦਿੰਦੇ ਹਾਂ, ਸਬਜ਼ੀ ਗਰਮ ਕਰਨੀ। ਹਾਂਜੀ, ਦਾਲ ਇੱਥੇ ਹੀ ਕਰ ਲੈਣੀ, ਮੈਂ ਲਿਆ ਕੇ ਸ਼ੱਕ ਲੈ ਲਿਆ ਕੇ ਰੱਖ ਦਰਜੇ 'ਤੇ, ਮੈਂ ਫੁਲਕੇ ਅੰਦਰ ਉਹ ਕਰ ਦਿੰਦੀ ਹਾਂ, ਤੁਸੀਂ ਮਾੜੀ ਜਿਹੀ ਦਾਲ ਗਰਮ ਕਰ ਲਿਓ। ਹਾਂ ਬੇ ਸਾਬਾ, ਹਾਂ ਲਿਆਓ, ਲੈ ਲਈ ਬੀਬੀ ਵਾਲੀਆਂ ਆਦਤਾਂ ਪਾਵਾਂ, ਬੀਬੀ ਨੇ ਪਹਿਲਾਂ ਫੁਲਕਾ ਵਿਹੜੇ 'ਚ ਲਾਉਣ 'ਤੇ ਪ੍ਰਸ਼ਾਦੇ, ਪਹਿਲਾਂ ਪ੍ਰਸ਼ਾਦਾ ਕਹਿਣਾ ਪੁੱਤ, ਨਾਲੇ ਮਾੜਾ ਜਿਹਾ ਚੋਪੜ ਦੇਣਾ, ਸੁੱਕਾ ਨਹੀਂ ਪ੍ਰਸ਼ਾਦਾ ਦੇਣਾ ਕਦੇ, ਮਾੜਾ ਜਿਹਾ ਚੋਪੜ ਦੇਣਾ, ਉਹਦੇ 'ਤੇ 2 ਦਾਣੇ ਚੀਨੀ ਦੇ ਧਰ ਦੇਣੇ, ਲੈ ਪੁੱਤ ਉੱਥੇ ਧਰਿਆ ਬਨੇਰੇ 'ਤੇ, ਪਹਿਲਾਂ ਫੁਲਕਾ ਉਹਨੇ ਹਮੇਸ਼ਾ ਹੀ ਜੇ ਕੋਈ ਉਹਦੇ ਆਲੇ ਦੁਆਲੇ ਨਹੀਂ ਹੈਗਾ ਚੱਕ ਕੇ ਉਹਨੇ ਪਲੇਟ 'ਚ ਰੱਖ ਦੇਣਾ। ਤੂੰ ਲਾਸਟ ਧਰਦੀ ਹੈ? ਨਹੀਂ, ਮੈਂ ਲਾਸਟ ਨਹੀਂ ਧਰਦੀ, ਮੈਂ ਐਵੇਂ ਝੂਠ ਬੋਲਾਂ, ਮੈਂ ਪਹਿਲਾਂ ਵੀ ਨਹੀਂ ਅਜੇ ਤਾਂ ਲਾਸਟ ਵਾਲਾ ਵੀ ਨਹੀਂ ਧਰਿਆ, ਤੇਰੇ ਤਾਂ ਜਿਹੜਾ ਬਿੱਲੀ ਵਾਲਾ ਕੰਮ ਹੈ ਤੇਰੇ ਤਾਂ, ਵੀ ਜਿਹੜੀ ਬਿੱਲੀ ਆ ਗਈ ਬਸ ਉਹਨੂੰ ਦੋ ਗਲਾਸ। ਹਾਂ, ਬਿੱਲੀ ਆ ਗਈ, ਬਿੱਲੀ ਦਾ ਵੀ ਵੱਖਰਾ, ਪਰ ਮੈਂ ਇਹਦਾ ਕੰਮ ਕਰਦੀ ਹਾਂ, ਪ੍ਰਸ਼ਾਦਾ ਪਹਿਲਾਂ ਇੱਥੇ ਕੰਧ 'ਤੇ ਧਰ ਦਿਆ ਕਰਨਾ। ਚੱਲ ਹੁਣ ਤਾਂ ਇੱਥੇ ਵਿਹੜੇ 'ਚ ਜਿਵੇਂ ਕਹਿੰਦੇ ਪੱਕਦਾ ਪ੍ਰਸ਼ਾਦਾ, ਰੈਗੂਲਰ ਵਿਹੜੇ 'ਚ ਪੱਕੂਗਾ, ਭਾਵੇਂ ਅੰਦਰ ਮੀਂਹ ਕਣੀ 'ਚ ਰਸੋਈ 'ਚ ਪੱਕੇ, ਭਾਵੇਂ ਇੱਥੇ ਪੱਕੇ, ਚਲੋ ਕਿਤੇ ਬਹੁਤੀ ਗਰਮੀ ਹੈ ਤਾਂ ਕਿਤੇ ਉਹ ਕਰ ਲਿਆ ਕਰਾਂਗੇ, ਉਹ ਵੀ ਗੈਸ ਦਾ ਸਿਸਟਮ ਰਸੋਈ 'ਚ ਹੋ ਜਾਣਾ। ਚਲੋ ਜੀ, ਠੀਕ ਹੈ ਜੀ, ਕੋਈ ਬੋਲਦਿਆਂ ਕੋਲੋਂ ਗਲਤੀ ਹੋ ਗਈ ਹੋਵੇ ਮਾਫ਼ ਕਰਿਓ। ਅੱਜ ਅਸੀਂ ਮੰਜੇ ਦੀ ਛਾਵੇਂ ਬੈਠ ਕੇ ਪਕਾਈਆਂ ਰੋਟੀਆਂ, ਪਕਾਈਆਂ ਨੇ, ਵਧੀਆ ਲੱਗਦਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ ਜੀ, ਲਾਈਕ ਕਰਿਓ, ਤੁਹਾਨੂੰ ਵਧੀਆ ਵਧੀਆ ਦੇਸੀ ਪੇਂਡੂ ਵਲੌਗ ਦਿਖਾਉਂਦੇ ਰਹਾਂਗੇ, ਕਿੱਦਾਂ ਪਿੰਡਾਂ 'ਚ ਕੰਮ ਚੱਲਦਾ ਘਰਾਂ ਦਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।